ਕਰ ਮਿਹਨਤਾਂ ਕਮਾਈਆਂ ਸੀ ਸ਼ੋਹਰਤਾਂ ਨੇ ਕੀਤਾ ਕਦੇ ਮਾਣ ਦੋਸਤੋ ਰੱਖੇ ਯਾਰ ਵਾਂਗ ਹੀਰਿਆਂ ਦੇ ਚੁਣ ਕੇ ਤੇ ਵੱਖਰੀ ਪਹਿਚਾਣ ਦੋਸਤੋ। ਕਈ ਵਾਰੀ ਆਪਾਂ ਦੇਖਦੇ ਹਾਂ ਕਿ ਪੈਸੇ ਸਟਾਕਸ ਵਿੱਚ ਲੱਗ ਜਾਂਦੇ ਨੇ, ਕੱਲ ਨੂੰ ਸਟਾਕ ਮਾਰਕੀਟ ਉਹ ਥੱਲੇ ਚਲੀ ਜਾਂਦੀ ਹੈ। Then how is that blame carried along in the industry? Because I'm sure people lose millions of dollars or something. ਤੇ ਫਿਰ ਮਿਸਟਰ ਸਿੰਘ ਵੀ ਬਣਿਆ ਪੰਜਾਬ ਦੇ ਵਿੱਚ। ਉਧਰ ਨੂੰ ਹੁਣ ਗੇਅਰ ਪਾ ਕੇ ਲੈ ਕੇ ਜਾਣਾ ਗੱਡੀ ਦਾ ਵੀ ਮਿਸਟਰ ਸਿੰਘ ਬਣਨ ਦਾ ਸਬਬ ਕਿਵੇਂ ਬਣਿਆ, ਕਿਵੇਂ ਉੱਥੇ ਪਾਰਟਿਸਿਪੇਟ ਕੀਤਾ। ਜਦੋਂ ਫਿਰ ਬਿਲਬੋਰਡ ਲੱਗੇ ਹੋਣੇ ਫਿਰ ਰਿਸ਼ਤਿਆਂ ਦੀ ਲੋੜ ਤਾਂ ਨਹੀਂ ਪਈ ਹੋਣੀ ਮੇਰੇ ਸ਼ਾਦੀ.com ਤੋਂ ਕਰ ਮਿਹਨਤਾਂ ਕਮਾਈਆਂ ਸੀ ਸ਼ੋਹਰਤਾਂ ਨੇ ਕੀਤਾ ਕਦੇ ਮਾਣ ਦੋਸਤੋ ਰੱਖੇ ਯਾਰ ਵਾਂਗ ਹੀਰਿਆਂ ਦੇ ਚੁਣ ਕੇ ਤੇ ਵੱਖਰੀ ਪਹਿਚਾਣ ਦੋਸਤੋ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸਨੀ ਬੱਬਰ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਫੇਸ ਟੂ ਫੇਸ ਅੰਡਰ ਕਿਮੀ ਵਰਮਾ ਪ੍ਰੋਡਕਸ਼ਨਸ। ਉਮੀਦ ਕਰਦੇ ਕਿ ਜਿਹੜੇ ਐਪੀਸੋਡ ਤੁਸੀਂ ਪ੍ਰੀਵੀਅਸਲੀ ਦੇਖ ਚੁੱਕੇ ਹੋ ਤੁਹਾਨੂੰ ਪਸੰਦ ਆਏ ਹੋਣਗੇ। ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਤੁਹਾਡੀ ਮੁਲਾਕਾਤ ਕਿਸੇ ਐਸੇ ਸ਼ਖਸ ਦੇ ਨਾਲ ਕਰਵਾਈਏ ਜਿਨ੍ਹਾਂ ਤੋਂ ਤੁਹਾਨੂੰ ਵੀ ਤੇ ਸਾਨੂੰ ਵੀ ਕੁਝ ਸਿੱਖਣ ਦਾ ਮੌਕਾ ਮਿਲੇ, ਉਹ ਇਨਸਪਾਇਰ ਕਰਨ ਆਪਣੇ ਆਡੀਅנס ਨੂੰ। ਤੇ ਅੱਜ ਸਾਡੀ ਮੁਲਾਕਾਤ with the one and only ਦਮਨਦੀਪ ਸਿੰਘ ਹੋਣਾ ਦੇ ਨਾਲ ਹੈ। I call him the jack of all trades। ਉਹ jack of all trades ਕਿਉਂ ਨੇ ਉਹ ਤੁਹਾਨੂੰ ਹੁਣ ਇੰਟਰਵਿਊ ਦੇ ਵਿੱਚ ਦੱਸਾਂਗੇ। ਪਹਿਲਾਂ ਉਹਨਾਂ ਦਾ ਸਵਾਗਤ ਕਰ ਲਈਏ। ਦਮਨਵੀਰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬੱਬਰ ਜੀ ਤੁਹਾਨੂੰ ਤੇ ਤੁਹਾਡੇ ਵਿਊਅਰਸ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਔਰ ਲੁੱਕ ਬੜੀ ਅੱਜ ਸਪੋਰਟ ਹੀ ਰੱਖੀ ਹੈ, ਕੋਟ ਪੈਂਟ ਜੱਚ ਰਿਹਾ ਪੂਰਾ, ਪੱਗ ਵੀ ਅੱਜ ਟਿੱਚ ਬੰਨੀ ਹੈ। ਸਪੋਰਟਸ ਤੋਂ ਗੱਲ ਸ਼ੁਰੂ ਕਰਨੀ ਹੈ। ਕ੍ਰਿਕਟ ਵਿੱਚ ਤੁਸੀਂ ਬਹੁਤ ਜ਼ਿਆਦਾ ਮੱਲਾਂ ਮਾਰੀਆਂ ਨੇ, ਇੰਟਰਨੈਸ਼ਨਲ ਸਟਾਰਸ ਦੇ ਨਾਲ ਵੀ ਤੁਸੀਂ ਸੰਗਤ ਕੀਤੀ ਹੈ, ਉਹ ਸਾਂਝਾ ਕਰੋ ਸਾਡੇ ਨਾਲ ਬਾਕ ਕਿਵੇਂ ਉਹ ਸਬਬ ਬਣਦਾ ਹੈ। ਹਾਂਜੀ ਬੱਬਰ ਜੀ ਕ੍ਰਿਕਟ ਦਾ ਇਦਾਂ ਹੈ ਕਿ ਹਰ ਬੱਚੇ ਨੂੰ ਸ਼ੌਂਕ ਹੁੰਦਾ ਤੇ ਆਪਾਂ ਜਦੋਂ ਸਕੂਲ ਖੇਡਦੇ ਸੀ ਤੇ ਸਾਡੇ ਜਿਹੜੇ ਟੀਚਰ ਸੀ ਉਹਨਾਂ ਨੇ ਬੜਾ ਸਾਨੂੰ ਮੋਟੀਵੇਟ ਕੀਤਾ। ਦੈਨ ਆਈ ਵੈਂਟ ਟੂ ਚੰਡੀਗੜ੍ਹ and I played under coach ਸੁਖਵਿੰਦਰ ਬਾਵਾ ਤੇ ਉੱਥੇ ਯੁਵਰਾਜ ਸਿੰਘ, ਹਰਭਜਨ ਸਿੰਘ, ਦਿਨੇਸ਼ ਮੁਗੀਆ ਉਹ ਜਦੋਂ ਕੈਂਪ ਲਾ ਕੇ ਘਰੇ ਆਉਂਦੇ ਸੀ ਤੇ ਉੱਥੇ ਸਾਡੇ ਨਾਲ ਖੇਲਦੇ ਸੀ। ਸੋ it felt like surreal at the first time but eventually ਕੀ ਹੁੰਦਾ ਸੀ ਕਿ ਉਹਨਾਂ ਨਾਲ ਜਦੋਂ ਆਪਾਂ ਖੇਲਦੇ ਸੀ ਉਹਨਾਂ ਤੋਂ ਸਿੱਖਣ ਨੂੰ ਮਿਲਦਾ ਸੀ। then I played a lot of camps in Chandigarh as well ਤੇ ਉਸ ਤੋਂ ਬਾਅਦ ਜਿੱਦਾਂ ਜਿੱਥੇ ਦਾਣਾ ਪਾਣੀ ਲਿਖਿਆ ਹੁੰਦਾ ਉੱਥੇ ਬੰਦਾ ਆ ਜਾਂਦਾ। ਵਾਹ ਵਾਹ ਵਾਹ। ਕਿਉਂਕਿ ਕ੍ਰਿਕਟ ਜਿਹੜੀ ਆ ਉਹ ਇੱਕ ਕਹਿ ਲਓ ਇਨਸਪਾਇਰਿੰਗ ਸਪੋਰਟ ਹੈ ਸਾਡੇ ਹਿੰਦੁਸਤਾਨ ਦੇ ਲਈ। ਯੁਵਰਾਜ ਸਿੰਘ ਹੁਣ ਤੁਸੀਂ ਗੱਲ ਕੀਤੀ ਹੈ, ਹਰਭਜਨ ਸਿੰਘ ਭੱਜੀ ਉਹ ਸਾਡੇ ਪੰਜਾਬ ਦੇ ਮਾਣ ਨੇ। ਕਿਹੋ ਜੀ ਮੁਲਾਕਾਤ, ਕੋਈ ਵਾਕ ਸਾਂਝਾ ਕਰੋ ਜਦੋਂ ਉਹਨਾਂ ਨਾਲ ਬੈਠਣ ਦਾ ਮੌਕਾ ਮਿਲਿਆ। ਹਾਊ ਆਰ ਦੇ ਇਨਸਪਾਇਰਿੰਗ ਟੂ ਯੂ? ਹਾਂਜੀ, ਜਦੋਂ ਗਰਾਊਂਡ 'ਚ ਆਉਂਦੇ ਸੀ ਨਾ ਤੇ ਸਾਡੇ ਕੋਚ ਸਾਹਿਬ ਕਹਿੰਦੇ ਸੀ ਕਿ ਈਵਨ ਐਨੀਬਡੀ ਹੂ ਇਜ਼ ਅ ਇੰਟਰਨੈਸ਼ਨਲ ਸਟਾਰ ਉਹ ਜਦੋਂ ਇੱਥੇ ਗਰਾਊਂਡ 'ਚ ਆ ਗਏ ਐਵਰੀਬਡੀ ਇਜ਼ ਇਕੁਅਲ। ਵਾਹ। ਤੇ ਜਦੋਂ ਆਪਾਂ ਉਹਨਾਂ ਨਾਲ ਬਹਿੰਦੇ ਸੀ ਹਨਾ ਆਪਾਂ ਇਕੱਠੀ ਸਪ੍ਰਿੰਟਸ ਕਰਨੀਆਂ, ਇਕੱਠੀ ਆਪਾਂ ਪ੍ਰੈਕਟਿਸ ਕਰਨੀ। ਸੋ ਜੇ ਉਹ ਲੇਟ ਆਏ ਨੇ ਉਹਨਾਂ ਦੀ ਟਰਨ ਵੀ ਲੇਟ ਹੀ ਆਉਂਦੀ ਸੀ ਤੇ ਅਸੀਂ ਬਾਲ ਕਰਦੇ ਸੀ ਜਾਂ ਬੈਟਿੰਗ ਕਰ ਰਹੇ ਨੇ ਕੁਝ ਵੀ ਟਰਨ ਬਾਈ ਟਰਨ। ਸੋ ਇਟ ਵਾਸ ਮੈਂ ਤਾਂ ਹੀ ਕਹਿ ਰਿਹਾ ਕਿ ਇਟ ਫੈਲਟ ਸਰਰੀਅਲ ਐਟ ਦ ਫਰਸਟ ਟਾਈਮ। ਫੇਅਰ ਕੋਚਿੰਗ। ਹਾਂਜੀ, ਫੇਅਰ ਕੋਚਿੰਗ। ਐਗਜ਼ੈਕਟਲੀ। ਤੁਹਾਨੂੰ ਇਦਾਂ ਨਹੀਂ ਮਹਿਸੂਸ ਹੁੰਦਾ ਵੀ ਯਾਰ ਮੈਂ ਇੰਟਰਨੈਸ਼ਨਲ ਸਟਾਰਸ ਨਾਲ ਸੰਗਤ ਕਰ ਰਿਹਾ ਹਾਂ ਜਾਂ ਮੈਨੂੰ ਕੋਈ ਕਹ ਲਓ ਉਹਨਾਂ ਨੂੰ ਕੋਈ ਸਪੈਸ਼ਲ ਟ੍ਰੀਟਮੈਂਟ ਮਿਲਦੀ ਹੈ ਮੈਨੂੰ ਨਹੀਂ ਮਿਲਦੀ। ਉਹੀ ਚੀਜ਼ਾਂ ਜਿਹੜੀਆਂ ਹੁਣ ਆਪਾਂ ਗੱਲ ਜਦੋਂ ਦੂਸਰੇ ਦੌਰ ਵੱਲ ਆਉਂਦੇ ਹਾਂ, ਜ਼ਿੰਦਗੀ ਦੇ ਵਿੱਚ ਐਜੂਕੇਸ਼ਨ ਦਾ ਦੌਰ ਆਉਂਦਾ ਹੈ। ਕਲਾਸਰੂਮ ਦੇ ਵਿੱਚ ਬੀਇੰਗ ਅ ਟੀਚਰ ਆਈ ਹੈਵ ਟੂ ਮੇਕ ਸ਼ੋਰ ਆਈ ਟ੍ਰੀਟ ਮਾਈ ਸਟੂਡੈਂਟਸ ਫੇਅਰਲੀ। ਹਰ ਇੱਕ ਨੂੰ ਸਿੱਖਣ ਦਾ ਮੌਕਾ ਪ੍ਰੋਪਰ ਮਿਲਣਾ ਚਾਹੀਦਾ। ਫਿਰ ਕ੍ਰਿਕਟਰ ਤੋਂ ਬਾਅਦ ਅੱਜ ਇਨਵੈਸਟਮੈਂਟਸ ਦੇ ਵਿੱਚੋਂ ਸਲਾਹ ਦਿੰਦੇ ਹੋ ਸੈਲੀਬ੍ਰਿਟੀਜ਼ ਨੂੰ, ਈਵਨ ਡਾਕਟਰਸ ਨੂੰ, ਸਰਜਨਸ ਨੂੰ, ਮਲਟੀਪਲ ਪ੍ਰੋਫੈਸ਼ਨ ਦੇ ਬੰਦੇ ਨਾਲ ਡੀਲ ਕਰਦੇ ਹੋ ਵੀ ਇਨਵੈਸਟਮੈਂਟ ਕਿਵੇਂ ਕਰਨੀ ਹੈ। ਵਾਟ ਇਜ਼ ਦ ਵਨ ਟਿਪਕਲ ਇਨਵੈਸਟਮੈਂਟ ਯੂ ਐਡਰੈਸ ਟੂ ਐਵਰੀਵਨ? ਦੇਖੋ ਜੀ ਮੈਂ ਹਰ ਬੰਦੇ ਨੂੰ ਇਹੀ ਕਹਿਣਾ ਕਿ ਇਫ ਯੂ ਕੈਨ ਥਿੰਕ ਲੌਂਗ ਟਰਮ ਦੈਟਸ ਦ ਬੈਸਟ thing you can do for yourself and your future generations. There's a thing called generational wealth ਤੇ ਜਿਹੜੀ generational wealth ਹੁੰਦੀ ਆ ਉਹ ਕਦੀ ਵੀ overnight ਨਹੀਂ ਆਉਂਦੀ। There are only two things, one is real estate and second is investments ਜਿਹੜੇ ਤੁਸੀਂ ਕਰ ਸਕਦੇ ਹੋ and over the period of time you get the fruit of it. So ਹਰ ਬੰਦੇ ਨੂੰ ਇਹੀ ਸਲਾਹ ਦੇਣਾ ਮੈਂ ਕਿ ਜਿਹੜਾ long term horizon 5 to 10 years ਲੈ ਕੇ ਚੱਲਦੇ ਹੋ ਤੁਸੀਂ you'll always end up making money and you'll create more resources for you and your family। ਜਾਨੀ ਤੁਹਾਡੀ ਇਹੀ ਸਲਾਹ ਹਰ ਤੁਹਾਡੇ ਕਲਾਇੰਟ ਨੂੰ ਹੁੰਦੀ ਵੀ ਲੰਬੀ ਰੇਸ ਦੇ ਘੋੜੇ ਆਪਾਂ ਨੂੰ ਬਣਨਾ ਚਾਹੀਦਾ। ਕਿਉਂਕਿ ਕਈ ਵਾਰੀ ਆਪਾਂ ਦੇਖਦੇ ਹਾਂ ਕਿ ਪੈਸੇ ਸਟਾਕਸ ਵਿੱਚ ਲੱਗ ਜਾਂਦੇ ਨੇ, ਕੱਲ ਨੂੰ ਸਟਾਕ ਮਾਰਕੀਟ ਉਹ ਥੱਲੇ ਚਲੀ ਜਾਂਦੀ ਹੈ। Then how is that blame carried along in the industry? Because I'm sure people lose millions of dollars at sometimes. Exactly. ਦੇਖੋ ਜੀ 10 pages ਦਾ ਡਿਸਕਲੇਮਰ ਹੁੰਦਾ ਹੈ ਜੀ ਹਨਾ ਤੇ ਉਹਦੇ ਵਿੱਚ ਸਾਰੇ ਚ ਇਹੀ ਲਿਖਿਆ ਹੁੰਦਾ ਹੈ ਕਿ this is a risky investment and you have to make sure that you're not putting anything that you're not ready to lose। ਬਿਲਕੁਲ।
ਤੇ ਇਹਦੇ ਵਿੱਚ ਇਹੀ ਐਡਵਾਈਸ ਹੁੰਦੀ ਹੈ ਕਿ ਜੇ ਤੁਸੀਂ ਥੋੜੇ ਬਹੁਤ ਪੈਸੇ ਹੈਗੇ ਨੇ which you are ready to lose just invest that money ਬੇਸਿਕਲੀ ਜੇ ਖੇਡਣ ਨੂੰ ਪੈਸੇ ਚਾਰ ਹੈਗੇ ਨੇ exactly it's not your lifetime savings exactly ਤੁਸੀਂ ਦੇਖ ਲਓ ਖੇਡ ਕੇ ਕਿਉਂਕਿ there's no reward without a risk exactly ਉਹ ਕਿਸੇ ਨੂੰ ਜਦੋਂ ਲੱਖਾਂ ਡਾਲਰ ਬਣਦੇ ਨੇ ਉਹ ਫਿਰ ਬਲੇਮ ਨਹੀਂ ਦਿੰਦੇ ਕਿਸੇ ਨੂੰ ਨਾ ਹੀ ਉਹ ਦੱਸਦੇ ਨੇ exactly ਨਾ ਫਿਰ ਪੈਸੇ ਬਣ ਕੇ ਦੱਸਣਾ ਨਹੀਂ ਜੇ ਗਵਾਚ ਗਏ ਤਾਂ ਫਿਰ ਪੂਰਾ ਪ੍ਰਮੋਟ ਕਰ ਜਾਣਾ ਉਹ ਬੰਦੇ ਕਰਕੇ ਮੇਰੇ ਪੈਸੇ ਗਵਾਚੇ exactly ਤੇ ਫਿਰ ਜਦੋਂ ਅਮਰੀਕਾ ਦੇ ਵਿੱਚ ਆਉਂਦੇ ਹੋ I mean ਜੇ ਤੁਹਾਡੀ ਗਰੂਮਿੰਗ ਜਿਹੜੀ ਹੈ ਪੰਜਾਬ 'ਚ ਹੁੰਦੀ ਹੈ ਚੰਡੀਗੜ੍ਹ ਤੁਸੀਂ ਬਿਲੋਂਗ ਕਰਦੇ ਹੋ ਪਠਾਨਕੋਟ ਤੁਹਾਡਾ ਬੈਕ ਏਰੀਆ ਤੁਹਾਡਾ ਬਰਥ ਹੁੰਦਾ ਤੇ ਫਿਰ ਇੱਥੇ ਆਉਣ ਦਾ ਸਬਬ ਕਿਵੇਂ ਬਣਦਾ ਦੇਖੋ ਜੀ ਮੈਂ ਹਮੇਸ਼ਾ ਹੀ ਸੋਚਦਾ ਸੀ ਕਿ ਐਜੂਕੇਸ਼ਨ if not sports then education is the second thing ਜੀ ਤੇ ਇੱਥੇ ਆਇਆ ਮੈਂ MBA ਫਾਈਨੈਂਸ ਪਰਸਿਊ ਕੀਤੀ I did masters from Oklahoma City University ਉਸ ਤੋਂ ਬਾਅਦ ਵੀ ਮੈਂ ਹੁਣ ਕੁਛ ਨਾ ਕੁਛ ਕਰਦਾ ਰਹਿਣਾ ਪੜ੍ਹਾਈ ਆਪਣੀ ਸਕਿੱਲਸ ਅਪਗ੍ਰੇਡ ਕਰੀਦਾ but financial investments was my second main thing that I was really passionate about after sports ਤੇ ਉਹ ਫਿਰ ਉਦਾਂ ਹੀ ਹਨਾ ਕਹਿੰਦੇ ਨੇ ਕਿ ਜਦੋਂ ਤੁਸੀਂ ਪੈਸ਼ਨੇਟ ਹੁੰਦੇ ਹੋ ਨਾ ਯੂ ਡੋਂਟ ਫੀਲ ਲਾਈਕ ਵਰਕਿੰਗ ਔਰ ਯੂ ਡੋਂਟ ਫੀਲ ਲਾਈਕ ਇਵਨ ਸਪੈਂਡਿੰਗ ਟਾਈਮ ਵਿਦ ਦੈਟ ਤੇ ਮੈਨੂੰ ਲੱਗਦਾ ਕਿ ਮੈਂ ਘੱਟੋ ਘੱਟ ਨਹੀਂ ਤੇ 20 ਜਾਂ 22 ਬੁੱਕਸ ਪੜ੍ਹ ਚੁੱਕਿਆ ਹਾਂ ਵਾਹ ਹਾਂਜੀ ਐਂਡ ਆਈ ਕਨਸਟੈਂਟਲੀ ਰੀਡ ਅਬਾਊਟ ਵਾਟਸ ਗੋਇੰਗ ਔਨ ਇਨ ਦ ਮਾਰਕੀਟ ਐਂਡ ਯੂ نو ਸੋ ਦੈਟ ਆਈ ਕੈਨ ਸਟੇ ਅਪਡੇਟਡ ਐਂਡ ਇਫ ਸਮਬਡੀ ਆਸਕਸ ਮੀ ਸਮਥਿੰਗ ਯੂ نو ਆਪਾਂ ਜ਼ਰੂਰ ਆਪਾਂ ਸ਼ੇਅਰ ਕਰੀਦਾ ਸੋ ਯੂ نو ਨੌਲੇਜ ਹੈ ਸ਼ੇਅਰਿੰਗ ਇਜ਼ ਕੇਅਰਿੰਗ ਬਿਲਕੁਲ ਔਰ ਤੁਸੀਂ 20 to 22 ਬੁੱਕਸ ਜਿਹੜੀਆਂ ਨੇ ਪੜ੍ਹਨ ਦਾ ਵੀ ਤੁਸੀਂ ਸ਼ੌਂਕ ਰੱਖਦੇ ਹੋ ਸੋ ਹਾਊ ਡਸ ਰੀਡਿੰਗ ਮੇਕ ਯੂ calm ਦੇਖੋ ਰੀਡਿੰਗ ਨਾਲ ਇਹ ਹੁੰਦਾ ਹੈ ਕਿ there are a lot of perspectives ਜਦੋਂ ਇੱਕ ਆਥਰ ਬੁੱਕ ਲਿਖਦਾ ਹੈ ਨਾ ਤੇ ਸੇਮ ਸਟ੍ਰੈਟੇਜੀ ਜਿਹੜੀ ਹੋਏਗੀ ਉਹ ਦੂਜਾ ਆਥਰ ਆ ਉਹ ਕਿਸੇ ਹੋਰ ਹਿਸਾਬ ਨਾਲ ਲਿਖਦਾ ਬਿਲਕੁਲ ਹੈ ਸੋ you get to see a lot of different perspectives and then you make your own realization okay you know I have to go in this direction in fact you know I am myself writing a book right now on investments and I'm you know I'm calling it as Om Bible right now ਤੇ ਚਲੋ ਉਹ ਜਦੋਂ ਪੂਰੀ ਹੋਏਗੀ I will definitely share with you ਦਮਨ ਵੀ ਤੁਸੀਂ ਦੱਸਿਆ ਤੁਸੀਂ ਬੁੱਕ ਲਿਖ ਰਹੇ ਹੋ ਇਸ ਸਮੇਂ ਇਨਵੈਸਟਮੈਂਟਸ ਦੀ ਆਪਾਂ ਗੱਲ ਕਰ ਰਹੇ ਹਾਂ in that book audience ਜਿਹੜੇ ਇਸ ਪ੍ਰੋਗਰਾਮ ਨੂੰ ਦੇਖ ਰਹੇ ਆ what can they expect ਦੇਖੋ ਜੀ ਉਹਦੇ ਵਿੱਚ ਮੈਂ ਲਿਖਿਆ ਰਿਸਕ ਮੈਨੇਜਮੈਂਟ ਬਾਰੇ ਪੋਰਟਫੋਲੀਓ ਮੈਨੇਜਮੈਂਟ ਬਾਰੇ ਕਿ ਤੁਸੀਂ ਕਿੱਦਾਂ ਆਪਣਾ ਪੋਰਟਫੋਲੀਓ ਡਿਵੈਲਪ ਕਰਨਾ ਹੈ ਵਾਟ ਕਾਈਂਡ ਆਫ ਡਿਫਰੈਂਟ ਅਕਾਊਂਟਸ ਆਰ देयर ਹਨਾ ਫਿਰ ਕਿਹੜੀਆਂ ਸਟ੍ਰੈਟੇਜੀਜ਼ ਨੇ ਜਿਹੜੀਆਂ ਮੇਰੀਆਂ ਆਪਣੀਆਂ ਅਪਲਾਈਡ ਨੇ ਜਿਹੜੀਆਂ ਸਕਸੈਸਫੁਲ ਨੇ ਔਰ ਜਿਹੜੀਆਂ ਨਹੀਂ ਸਕਸੈਸਫੁਲ ਹੋਈਆਂ ਤੁਸੀਂ ਬੇਸਿਕਲੀ ਹੱਡ ਬੀਤੀ ਵੀ ਲਿਖਣੀ ਹੈ ਐਗਜ਼ੈਕਟਲੀ ਆਈ ਐਮ ਨਾਟ ਸੇਇੰਗ ਕਿ ਮੈਂ ਜੀ ਹਰ ਵਾਰੀ ਪੈਸੇ ਬਣਾ ਹੀ ਰਿਹਾ ਹਨਾ ਕੋਈ ਵੀ ਬੰਦਾ ਇਦਾਂ ਦਾ ਨਹੀਂ ਹੈ ਕਿ ਜਿਹੜਾ ਕਹਿ ਸਕਦਾ ਕਿ ਮੈਂ 100% ਹਮੇਸ਼ਾ ਹੀ ਗੇਨਸ ਵਿੱਚ ਹੁੰਦਾ ਯੂ نو ਆਈ ਹੈਵ ਲੋਸਟ ਮਨੀ ਐਵਰੀਬਾਡੀ loses money even big hedge funds lose money as well so you know there are pros and cons and there are you know things that you can do to mitigate those risks so ਉਹ ਸਾਰੀਆਂ ਚੀਜ਼ਾਂ ਮਿਲਣਗੀਆਂ and you know if somebody is a technical trader ਤੇ ਉਹਦੇ ਬਾਰੇ ਹਨਾ ਆਪਾਂ ਮੈਂ ਟੈਕਨੀਕਲੀ ਬਹੁਤ ਜ਼ਿਆਦਾ ਸਟ੍ਰੈਟੇਜੀਜ਼ ਉਹਦੇ ਵਿੱਚ ਲਿਖ ਰਿਹਾ ਹਾਂ at least 4 or 5 different strategies ਔਰ ਗੱਲ ਜੇ ਆਪਾਂ ਸਿੰਪਲ ਪੰਜਾਬੀ ਚ ਰੱਖੀਏ I mean ਤੁਸੀਂ ਜਿਹੜੀ ਟਰਮਸ ਕੇ ਯੂਜ਼ ਕਰਦੇ ਹੋ ਟੈਕਨੀਕਲ ਟ੍ਰੇਡਿੰਗ ਇਹ ਤਾਂ ਕਰੋ ਮੇਰੇ ਹੁਣ ਸਿਰ ਦੇ ਉੱਪਰ ਦੀ ਲੰਘ ਗਈ ਗੱਲ ਬਟ ਜਦੋਂ ਆਪਾਂ ਇਨਵੈਸਟਮੈਂਟ ਦਾ ਮੇਰਾ ਜਨਰਲ ਸਵਾਲ ਹੈ ਹਾਂਜੀ how much money do you think a person should begin with I think anybody can start with even $100 it totally depends on them you know ਇਹਦੇ ਵਿੱਚ ਇਹੀ ਬਿਊਟੀ ਹੈ ਕਿ ਆਪਣੇ ਜਿਹੜੇ ਲੋਕੀ ਨੇ ਅਸੀਂ ਮਲਟੀ-ਮਿਲੀਅਨ ਡਾਲਰ ਬਿਜ਼ਨੈਸਸ ਵੱਲ ਭੱਜਦੇ ਹਾਂ ਜੀ ਸੋ ਵੇ ਓਵਰਨਾਈਟ ਅਮੀਰ ਹੋ ਐਗਜ਼ੈਕਟਲੀ ਇੱਕ ਵਾਰ ਜੇ ਗੱਫਾ ਲੱਗ ਜੇ ਬਸ ਗੱਫਾ ਲੱਗ ਜੇ ਜਾਂ ਫਿਰ ਅਸੀਂ ਸੇਵ ਕਰਦੇ ਰਹਿੰਦੇ ਆ ਪੈਸੇ ਬੈਂਕ 'ਚ ਪਏ ਰਹਿੰਦੇ ਨੇ ਪੈਸੇ ਦੇਖੋ ਬੈਂਕ 1 ਜਾਂ 2% ਦਿੰਦਾ ਤੇ 1% ਵੀ ਨਹੀਂ ਦਿੰਦਾ ਰਾਈਟ even if you put your money in the safest ETFs, you know, you will get at least 5 to 6%. You don't have to do anything. So instead of, you know, putting money in the bank, I would say, you know, ਤੁਸੀਂ ਉਦਾਂ ਦੇ ETFs ਵਿੱਚ ਪੈਸੇ ਲਗਾ ਸਕਦੇ ਹੋ ਔਰ ਬੜੇ ਹੋਰ ਇਦਾਂ ਦੇ ਐਵੇਨਿਊਜ਼ ਨੇ ਜਿਹੜੇ ਤੁਹਾਨੂੰ ਜ਼ਿਆਦਾ ਰਿਟਰਨ ਦੇ ਦੇਣਗੇ ਹੁਣ ਇਨਫਲੇਸ਼ਨ ਜਿਹੜੀ ਹੈਗੀ ਆ 8% ਹੈ so let's say you know you have 100,000 in the bank next year if you don't have 108,000 then you're losing money ਬਿਲਕੁਲ right so I think ਉਹ ਜਿਹੜੀ ਚੀਜ਼ਾਂ ਨੇ ਲੋਕੀ ਇਹ ਸਮਝਦੇ ਨਹੀਂ ਹੈਗੇ and then ਸਾਡੇ ਆਈ ਥਿੰਕ ਕਲਚਰਲੀ ਸਾਨੂੰ ਹਮੇਸ਼ਾ ਇਸ ਚੀਜ਼ ਤੋਂ ਪਿੱਛੇ ਕੀਤਾ ਗਿਆ ਕਿ ਨਹੀਂ ਯਾਰ ਇਹ ਜੂਆ but this is not a jua this is not a gamble you know the thing is you know if you teach your kids right now in the beginning that you know okay you know you have to buy a toy that's fine you know spend $50 and you know spend $50 on something else that can grow your money but ਇਦਾਂ ਦੀਆਂ ਜਿਹੜੀਆਂ ਸੀਡਸ ਨੇ ਜਦੋਂ ਤੁਸੀਂ ਲਗਾਉਣੀਆਂ ਸ਼ੁਰੂ ਕਰੋਗੇ ਆਪਣੇ ਬੱਚਿਆਂ ਵਿੱਚ ਉਹ ਵੀ ਫਾਈਨੈਂਸ਼ੀਅਲੀ ਸਮਾਰਟ ਹੋਣਾ ਸ਼ੁਰੂ ਹੋ ਜਾਣਗੇ basically you're talking smart money and hard money earned right so smart money ਤੁਸੀਂ ਇਹ ਕਹਿ ਰਹੇ ਹੋ ਹੁਣ ਆਪਾਂ ਇਹ ਜੂਏ ਦੀ ਗੱਲ ਨਹੀਂ ਕਰ ਰਹੇ ਕਿ ਵਾਰੀ ਪੈਸਾ ਗਵਾਚਦਾ ਵੀ ਇਨਵੈਸਟਮੈਂਟਸ ਦੇ ਵਿੱਚ but you must be smart you must monitor the market ਤੇ ਜਦੋਂ ਹੁਣ ਆਪਾਂ ਥੋੜੀ ਐਜੂਕੇਸ਼ਨਲ ਮੈਂ ਦੁਬਾਰੇ ਆਉਣਾ you are an MIT graduate that's correct MIT graduate ਜਿਹੜੇ ਆਡੀਅנס ਕੀ ਨਹੀਂ ਸਮਝਦੇ that is one of the hardest university to get into ਉੱਥੇ ਪਹੁੰਚੇ ਕਿਵੇਂ ਹੋ ਉੱਥੇ ਜੀ ਇਦਾਂ ਹੈ ਕਿ ਮੈਨੂੰ ਮੈਂ few years back I was employed with an energy efficiency firm
ਤੇ I was trying to get into a course called digital transformation ਜੀ and ਉੱਥੇ ਉਹਨਾਂ ਨੇ ਮੈਨੂੰ ਸਪੋਰਟ ਕੀਤਾ ਠੀਕ ਹੈ ਜੀ ਉਹਨਾਂ ਨੇ ਮੇਰੀ ਫੀਸ ਦਿੱਤੀ ਥੋੜੇ ਬਹੁਤ ਮੈਂ ਪੈਸੇ ਆਪਣੇ ਕੋਲ MIT ਨੇ ਨਹੀਂ ਮੇਰੇ employer ਨੇ and then okay. I spoke to them and that's how I got into that program so ਉੱਥੇ ਸਿਆਣੀ ਗੱਲ ਇਹ ਸੀ ਕਿ ਤੁਹਾਨੂੰ ਵਰਲਡ ਵਾਈਡ ਐਕਸਪੋਜ਼ਰ ਮਿਲਿਆ ਬਿਲਕੁਲ ਜਿਹੜੇ ਵੀ ਵੱਡੇ ਸੀ ਲੈਵਲ ਐਗਜ਼ੀਕਿਊਟਿਵ ਸੀ ਜਾਂ ਫਿਰ ਜਿਹੜੇ ਵੱਡੇ ਬਹੁਤ ਜ਼ਿਆਦਾ experienced ਬੰਦੇ ਸੀ ਉਹਨਾਂ ਨਾਲ ਰਾਬਤਾ ਮੇਰਾ ਬਣਿਆ ਨੈਟਵਰਕ ਬਣਿਆ I networked with at least 300 different folks from across globe you know I had a Russian in my team I had a South American in my team I had an Indian in my team so ਅਸੀਂ ਹਨਾ ਹਰ ਸੈਟਰਡੇ ਸੰਡੇ ਸਾਡਾ ਇਦਾਂ ਹੀ ਹੁੰਦਾ ਸੀ ਪੂਰਾ ਸਾਲ ਵਾਸਤੇ ਅਸੀਂ ਗਰੁੱਪ ਮੀਟਿੰਗਸ ਕਰਕੇ ਅਸਾਈਨਮੈਂਟਸ ਬਣਾਉਣੀਆਂ so gave a lot of exposure and you know gave me a new perspective of how things you know can be in the businesses in today's world MIT ਦੀ ਗੱਲ ਦਮਨਵੀਰ ਆਪਾਂ ਕੀਤੀ ਹੈ ਮੈਂ ਕੱਲ ਆਡੀਅנס ਨੂੰ ਦੱਸਣੀ ਚਾਹੁੰਦਾ MIT ਯੂਨੀਵਰਸਿਟੀ ਆਪਾਂ ਹਾਰਵਰਡ ਦਾ ਨਾਮ ਸੁਣਿਆ ਆਕਸਫੋਰਡ ਦਾ ਸੁਣਿਆ ਕੈਂਬਰਿਜ ਦਾ ਸੁਣਿਆ UC ਬਰਕਲੇ UCLA ਦਾ ਸੁਣਿਆ ਬਟ MIT ਉਹ ਯੂਨੀਵਰਸਿਟੀ ਜਿਹੜੀ ਹੈ ਉੱਥੇ ਉਹੀ ਸਟੂਡੈਂਟ ਪਹੁੰਚਦਾ that is the cream of the crop of the world top 1% ਤੇ ਸਾਨੂੰ ਮਾਣ ਹੈ ਕਿ ਸਾਡਾ ਪਿਆਰਾ ਵੀਰ ਸਿੱਖ ਦਸਤਾਰ ਸਜਾ ਕੇ ਉੱਥੇ ਜਦੋਂ ਗ੍ਰੈਜੂਏਟ ਹੋਇਆ ਤੇ ਫਿਰ ਮਿਸਟਰ ਸਿੰਘ ਵੀ ਬਣਿਆ ਪੰਜਾਬ ਦੇ ਵਿੱਚ ਉਧਰ ਨੂੰ ਹੁਣ ਗੇਅਰ ਪਾ ਕੇ ਲੈ ਕੇ ਜਾਣਾ ਗੱਡੀ ਦਾ ਵੀ ਮਿਸਟਰ ਸਿੰਘ ਬਣਨ ਦਾ ਸਬਬ ਕਿਵੇਂ ਬਣਿਆ ਕਿਵੇਂ ਉੱਥੇ ਪਾਰਟਿਸਿਪੇਟ ਕੀਤਾ ਫਿਰ ਦੇਖੋ ਮੇਰੀ ਮਾਤਾ ਜੀ ਨੂੰ ਬੜਾ ਸ਼ੌਂਕ ਸੀ ਕਿ ਹਨਾ ਕਿਉਂਕਿ ਲੋਕੀ ਉਹਨਾਂ ਨੂੰ ਕਹਿੰਦੇ ਸੀ ਕਿ ਠੀਕ ਹੈ ਜੀ ਇਹ ਪਾਕਿਸਤਾਨੀ ਬੰਦਾ ਹਨਾ I had a good physique back in the days ਤੇ ਉਹਨਾਂ ਨੂੰ ਸ਼ੌਂਕ ਸੀ ਕਿ ਜੇ ਕੁਝ ਹਨਾ ਇਸ ਫੀਲਡ ਵਿੱਚ ਵੀ ਕਰਨਾ ਤੇ ਉਹਨਾਂ ਨੇ ਇੱਕ ਵਾਰੀ ਨਿਊਜ਼ਪੇਪਰ 'ਚ ਆਰਟੀਕਲ ਪੜ੍ਹਿਆ ਕਿ there is a competition going on and ਮੈਨੂੰ ਕਹਿੰਦੇ ਕਿ ਤੂੰ ਪਾਰਟਿਸਿਪੇਟ ਕਰਨਾ ਤੇ ਮੈਂ ਕਿਹਾ ਹਾਂਜੀ ਬਿਲਕੁਲ ਮੈਂ ਕਰਾਂਗਾ ਜੀ so that you know contest took about 4 months of my life but I learned so much from that competition ਤੇ ਉਹਦੇ ਵਿੱਚ ਮੈਂ ਫਸਟ ਰਨਰਸ ਅਪ ਆਇਆ ਸੀ ਮੈਨੂੰ ਥੋੜਾ ਜਿਹਾ ਲੋਕਾਂ ਨੂੰ ਖੁਸ਼ੀ ਵੀ ਬੜੀ ਹੋਈ ਬਟ I actually was very confident that I'll get the prize like main but overall the experience was great I met a lot of folks from Bollywood as well Himesh Reshammiya ji ਉੱਥੇ ਆਏ ਹੋਏ ਸੀ ਰਾਜ ਬੱਬਰ ਸਾਹਿਬ ਉੱਥੇ ਆਏ ਹੋਏ ਸੀ and then a lot of VIPs that came and I spoke to them and it was a great event ਦਮਨਵੀਰ ਤੁਸੀਂ ਇਹ ਸੋਚ ਕੇ ਕੰਪੀਟੀਸ਼ਨ ਗਏ ਵੀ ਮੈਂ ਜਿੱਤਾਂਗਾ ਆਪਣੇ ਆਪ 'ਚ ਕੌਨਫੀਡੈਂਸ ਸੀਗਾ but I think participating in itself is a win ਤੁਸੀਂ runner up ਰਹੇ ਹੋ so how did you cope with that ਵੀ ਮੇਰੀ expectation ਯਾਰ ਆ ਸੀਗੀ ਪਰ ਮੈਂ ਜਿੱਤ ਨਹੀਂ ਸਕਿਆ how did you still stayed humble and moved on देखो थोड़ा सा टाइम तो लगता है ना for a day I was like a little upset but then eventually I thought कि यार participate करना उत्थे जाना 4 महीने ਦਾ ਜਿਹੜਾ time ਸੀ exposure ਮਿਲਿਆ 15 days there was folks that came from Bombay they taught us so many things from ramp walk to Bhangra to martial arts so ਉਹ ਜਿਹੜੀਆਂ ਚੀਜ਼ਾਂ ਜਿਹੜੀਆਂ ਮੈਂ ਸਿੱਖੀਆਂ doesn't matter ਮੈਂ winner ਸੀ ਜਾਂ first runner up ਸੀ ਉਹ ਮੇਰੇ ਨਾਲ ਹੀ ਨੇ ਹਜੇ ਤੱਕ I have that talent in me and I'm proud of that so I think participate karna end of the day is a big deal when you get on the stage it doesn't matter if you're the winner or first runners up or you just doesn't matter at all ਉਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਬਿਲਕੁਲ ਮੈਂ ਯਾਦ ਕਰਦਾ ਆਪਣਾ ਪਿਆਰਾ ਵੀਰ ਸੰਦੀਪ ਨੰਗਲਮ ਵੀ ਅੱਜ ਦੁਨੀਆ 'ਚ ਨਹੀਂ ਹੈ ਉਹ ਹਮੇਸ਼ਾ ਗੱਲ ਕਹਿੰਦਾ ਹੁੰਦਾ ਕਹਿੰਦਾ ਭਾਜੀ ਕਬੱਡੀ ਦੇ ਮੈਦਾਨ 'ਚ ਖੜਨਾ ਹੀ ਆਪਣੇ ਆਪ 'ਚ ਇੱਕ ਜਿੱਤ ਹੈ ਐਗਜ਼ੈਕਟਲੀ ਮਿਹਨਤ ਲਾਉਣੀ ਪੈਂਦੀ ਸਿਰਫ ਉੱਥੇ ਖੜੇ ਹੋਣ ਦੇ ਵਾਸਤੇ ਬਿਲਕੁਲ ਖੇਡਣਾ ਬਾਅਦ ਦੀ ਗੱਲ ਹੈ ਔਰ ਤੁਸੀਂ ਉਸ ਲੈਵਲ ਤੱਕ ਪਹੁੰਚੇ ਹੋ ਲੈਗੇਸੀ ਅੱਜ ਵੀ ਤੁਹਾਡੇ ਨਾਲ ਐਕਸਪੀਰੀਅੰਸ ਅੱਜ ਵੀ ਤੁਹਾਡੇ ਨਾਲ ਹੈ ਤੇ ਜਦੋਂ ਫਿਰ ਬਿਲਬੋਰਡ ਲੱਗੇ ਹੋਣੇ ਫਿਰ ਰਿਸ਼ਤਿਆਂ ਦੀ ਲੋੜ ਤਾਂ ਨਹੀਂ ਪਈ ਹੋਣੀ ਮੇਰੇ ਸਾਹਮਣੇ ਹਾਂਜੀ ਭਾਈ ਜੀ ਬਿਲਕੁਲ ਮੈਂ shaadi.com ਤੋਂ ਨਹੀਂ ਜੀ ਉਹਦੀ ਲੋੜ ਨਹੀਂ ਪਈ ਬਿਲਕੁਲ ਜੀ ਨੈਚੁਰਲ ਐਡ ਹੋ ਗਈ ਹਾਂਜੀ ਬਿਲਕੁਲ ਨੈਚੁਰਲ ਐਡ ਹੋ ਗਈ ਜੀ and I'm proud ਮੈਂ ਅਨੁਰੀਤ ਨਾਲ ਮੇਰੀ wife she is well educated and she guides me I guide her so a very good relationship with her so you guys complement each other regardless of your different professions ਹਾਂਜੀ ਤੇ ਜਦੋਂ ਆਪਾਂ ਹੁਣ ਕਲਚਰ ਵੱਲ ਆਉਨੇ ਆਪਣਾ ਵਿਰਸਾ ਜਿਹੜਾ ਬੜਾ ਰਿਚ ਹੈ ਅੱਜ ਵੀ ਤੁਸੀਂ ਸਿੱਖੀ ਸਰੂਪ ਦਸਤਾਰ ਸਾਂਭ ਕੇ ਰੱਖੀ ਹੈ ਆਪਣੇ ਬੱਚਿਆਂ ਦੀ ਗਰੂਮਿੰਗ ਫਿਰ ਉਸੇ ਤਰੀਕੇ ਨਾਲ ਕਰਨੀ ਚਾਹੁੰਦੇ ਹੋ ਤਾਂ ਕਿ ਉਹ ਵੀ ਆਪਣਾ ਵਿਰਸਾ ਜਿਹੜਾ ਉਹ ਸੰਭਾਲ ਕੇ ਰੱਖ ਸਕਣ ਦੇਖੋ ਜੀ ਕੋਸ਼ਿਸ਼ ਤੇ ਇਹੀ ਹੈਗੀ ਹੈ ਬਟ ਇਟਸ ਨਾਟ ਲਾਈਕ ਮੈਂ ਕੁਝ ਫੋਰਸ ਕਰਨਾ ਚਾਹੁੰਦਾ ਉਹਨਾਂ ਤੇ ਹੈ ਨਾ ਆਪਣੇ ਵੱਲੋਂ ਕੋਸ਼ਿਸ਼ ਇਹੀ ਹੋਏਗੀ ਕਿ they can learn as much culturally and religiously as possible but obviously this is America they will have second thoughts too a lot of times so I will give them full independence ਮੇਰੀ ਆਪਣੇ ਵੱਲੋਂ
ਮੋਟੀਵੇਸ਼ਨ ਹੋਏਗੀ ਕਿ ਉਹ ਕਿਤੇ ਸਪੋਰਟਸ ਜਾਂ ਕੁਝ ਇਦਾਂ ਦੀ ਚੀਜ਼ ਕਰਨ ਜਿਹੜੀ ਅਸੀਂ ਆਈ ਥਿੰਕ ਇੰਡੀਅਨਸ ਕਲਚਰਲੀ ਜਾਂ ਫਿਰ ਅਸੀਂ ਨਹੀਂ ਕਰ ਰਹੇ ਹਨਾ ਸੋ ਦੇ ਗੋ ਇਨਟੂ ਸਮਥਿੰਗ ਔਡ ਲਾਈਕ ਪਬਲਿਕ ਐਡਮਿਨਿਸਟ੍ਰੇਸ਼ਨ ਉੱਥੇ ਆਪਣੇ ਬੰਦੇ ਬਹੁਤ ਘੱਟ ਨੇ ਸੋ think outside the box exactly think out of the get out of your comfort zone exactly ਹਨਾ ਇਹ ਨਹੀਂ ਬਈ ਜੇ ਪਰੌਂਠੇ ਰੋਜ਼ ਖਾਣੇ ਤਾਂ ਰੋਜ਼ ਪਰੌਂਠੇ ਹੀ ਧੱਕ ਦੇਣੇ ਹਾਂਜੀ ਕੁਝ ਹੋਰ ਵੀ ਟਰਾਈ ਕਰ ਲਓ ਹਾਂਜੀ ਬਿਲਕੁਲ ਬਿਲਕੁਲ ਡਿਫਰੈਂਟ ਤਰੀਕੇ ਨਾਲ ਲਾਈਫ ਨੂੰ ਜਿਉਣਾ ਚਾਹੀਦਾ ਹੈ ਆਈਡਲਾਈਜ਼ ਕਿਸ ਨੂੰ ਕਰਦੇ ਦੇਖੋ ਜੀ ਭਗਤ ਸਿੰਘ ਤਾਂ ਸਾਰੇ ਕਹਿੰਦੇ ਹੀ ਨੇ ਹਨਾ ਇੱਕ ਹੋਰ ਜਿਹੜੇ ਹੈਗੇ ਨੇ ਬੜੇ ਪ੍ਰੋਫੈਸ਼ਨਲੀ ਕਾਰਪੋਰੇਟ ਸਕਸੈਸਫੁਲ ਬੰਦੇ ਹੈਗੇ ਨੇ ਅਜੇ ਬੰਗਾ ਸਾਹਿਬ ਮਾਸਟਰਕਾਰਡ ਦੇ CEO ਰਹੇ ਨੇ ਪ੍ਰੈਜ਼ੀਡੈਂਟ ਨੇ ਆਈ ਹੈਵ ਸਪੋਕਨ ਟੂ ਹਿਮ for 15 minutes and when I spoke to him it was like a dream come true and I think ਜਦੋਂ ਤੁਸੀਂ ਉਸ ਕੈਟਰ ਦੇ ਬੰਦੇ ਨਾਲ ਜਦੋਂ ਗੱਲ ਕਰਦੇ ਹੋ ਇਵਨ 15 ਮਿੰਟ ਦਾ ਟਾਈਮ ਵੀ ਤੁਹਾਨੂੰ ਨਾ ਉਹ ਯਾਦ ਰਹਿੰਦਾ ਕਿ ਕਿਹੜੀ ਗੱਲਾਂ ਕੀਤੀਆਂ ਇਟਸ ਪ੍ਰਾਈਸਲੈਸ ਐਗਜ਼ੈਕਟਲੀ ਹਾਂਜੀ ਬਿਲਕੁਲ ਪ੍ਰਾਈਸਲੈਸ ਮੂਮੈਂਟ ਹੁੰਦੀ ਕਿਉਂਕਿ ਹੀ ਇਜ਼ ਅ ਸਕਸੈਸਫੁਲ ਪਰਸਨ ਇਨ ਹਿਸ ਟ੍ਰੇਡ ਔਰ ਉਸੇ ਟ੍ਰੇਡ ਦੇ ਵਿੱਚ ਤੁਸੀਂ ਆ ਆਏ ਹੋ ਇਵੈਂਚੁਅਲੀ ਬੰਦਾ ਉਸ ਇੰਸਪੀਰੇਸ਼ਨ ਨੂੰ ਲੱਭਣ ਦੀ ਕੋਸ਼ਿਸ਼ ਕਰਦਾ ਹੈ ਹਾਂਜੀ ਤੇ ਜਦੋਂ ਫਿਰ ਜ਼ਿੰਦਗੀ ਦੇ ਵਿੱਚ ਹੁਣ ਗਾਂ ਇਸ ਲੈਵਲ ਤੇ ਪਹੁੰਚ ਚੁੱਕੇ ਹੋ ਜਦੋਂ ਪਿੱਛੇ ਮੁੜ ਕੇ ਇੱਕ ਝਾਤ ਮਾਰਦੇ ਹੋ ਤਾਂ ਕਿੰਨਾ ਆਪਣੇ ਆਪ ਨੂੰ ਵਧੀਆ ਪ੍ਰਾਈਡਫੁਲ ਮਹਿਸੂਸ ਕਰਦੇ ਦੇਖੋ ਜੀ ਬਹੁਤ ਜਦੋਂ ਸਟਾਰਟਿੰਗ ਚ ਮੈਂ 2009 ਚ ਆਇਆ ਸੀ ਇੱਥੇ when I studied I used to work as well on campus and ਉਹ ਬੜੇ ਔਖੇ ਦਿਨ ਸੀ ਮੇਰੇ ਮੈਨੂੰ ਇਦਾਂ ਲੱਗਦਾ ਸੀ ਕਿ ਯਾਰ ਮੈਂ ਕਿੱਥੇ ਆ ਗਿਆ ਹਨਾ ਮੇਰੀ ਲਾਈਫ ਬੜੀ ਅੱਛੀ ਚੱਲ ਰਹੀ ਸੀ ਇੰਡੀਆ but then you learn and you get exposed to different things and I think I always say that America is my second home now and I'm so proud ਕਿ ਮੈਂ ਇਸ ਕੰਟਰੀ ਵਿੱਚ ਆਇਆ ਵਾਂ ਮੈਨੂੰ ਇੰਨੀਆਂ opportunities ਮਿਲੀਆਂ I don't think I would be the same ਜੇ ਮੈਂ ਇੰਡੀਆ ਹੁੰਦਾ ਹੋ ਵੀ ਸਕਦਾ ਸੀ but I think chances are less I learned a lot of things that I believe my colleagues my friends they don't know in back home ਤੇ ਇੱਥੇ ਘਰ ਦੇ ਸਾਰੇ ਅਨਪ੍ਰੋਡਕਟਿਵ ਕੰਮ ਵੀ ਸਾਨੂੰ ਆਪ ਹੀ ਕਰਨੇ ਪੈਂਦੇ ਨੇ ਤੇ ਉਹ ਵੀ ਇੱਕ ਜਿਹੜੀ ਹੈਗੀ ਹੈ ਸਕਿੱਲ ਹੈ ਦਮਨ ਵੀ ਪਠਾਨਕੋਟ ਨੂੰ ਤੁਸੀਂ ਬਿਲੋਂਗ ਕਰਦੇ ਹੋ ਅੱਜ ਅਮਰੀਕਾ ਦੇ ਵਿੱਚ ਬੈਠੇ ਹੋ ਕਦੇ ਮੌਕਾ ਮਿਲੇ ਵਾਪਸ ਜਾ ਕੇ ਉਸੇ ਸਕੂਲ ਵਿੱਚ ਜਾਣ ਜਿੱਥੇ ਪੜ੍ਹਦੇ ਰਹੇ ਹੋ ਕੀ ਮੈਸੇਜ ਦੋਗੇ ਉੱਥੇ ਦੇ ਸਟੂਡੈਂਟਸ ਬਿਲਕੁਲ ਜੀ ਮੈਂ ਹਰ ਵਾਰੀ ਜਾਂਦਾ ਮੈਂ ਜਦੋਂ ਇੰਡੀਆ ਜਾਂਦਾ ਹਨਾ ਮੈਂ ਕੋਸ਼ਿਸ਼ ਇਹੀ ਹੁੰਦੀ ਹੈ ਕਿ ਮੈਂ ਸਕੂਲ ਜਾਵਾਂ ਮੈਂ ਸੇਂਟ ਜੋਸਫਸ ਪੜ੍ਹਿਆ ਮੈਂ ਉੱਥੇ ਦੈਟਸ ਲਾਈਕ one of the best schools in ਪਠਾਨਕੋਟ ਉਹ ਹਾਲੇ ਵੀ ਹੈਗਾ so when I go I meet the staff some of the I'm surprised some of the staff members are still there ਤੇ ਉਹ ਬੜੇ ਖੁਸ਼ ਹੁੰਦੇ ਨੇ ਵੈਲਕਮ ਕਰਦੇ ਨੇ ਐਂਡ ਅਸੀਂ ਹਮੇਸ਼ਾ ਜੇ ਬੱਚਿਆਂ ਨਾਲ ਮਿਲਣ ਦਾ ਮੌਕਾ ਮਿਲੇ ਉਹਨਾਂ ਨੂੰ ਅੱਛੀ ਨਸੀਹਤ ਦੇਈਦਾ ਜੇ ਉਹ ਕੁਝ ਪੁੱਛਦੇ ਨੇ ਕਿਸੇ ਤਰੀਕੇ ਹੈਲਪ ਹੋ ਸਕਦੀ ਹੈ ਗਾਈਡੈਂਸ ਹੋ ਸਕਦੀ ਹੈ ਪੂਰੀ ਗਾਈਡੈਂਸ ਦੇਈਦਾ ਜੀ and I'm sure one of them wants to be the next ਦਮਨਦੀਪ ਸਿੰਘ let's see thank you sir ਅਖੀਰਲੇ ਜਾਂਦੇ ਆਡੀਅנס ਨੂੰ ਸਾਡੇ ਵਿਊਅਰਸ ਨੂੰ ਇਹ ਸ਼ੋਅ ਜਿਹੜਾ ਕਿਮੀ ਵਰਮਾ ਹੁਣ ਦੀ ਪ੍ਰੋਡਕਸ਼ਨ ਦੇ ਹੇਠ ਆ ਰਿਹਾ ਹੈ ਫੇਸ ਟੂ ਫੇਸ ਵਿੱਚ ਗੱਲਬਾਤ ਅੱਜ ਕਰਨ ਦਾ ਮੌਕਾ ਤੁਹਾਡੇ ਨਾਲ ਮਿਲਿਆ ਕੀ ਸੁਨੇਹਾ ਜਾਂਦੇ ਦਿੰਦੇ ਹੋ ਬੱਬਰ ਜੀ ਥੈਂਕ ਯੂ ਸੋ ਮਚ ਤੁਸੀਂ ਮੈਨੂੰ ਟਾਈਮ ਦਿੱਤਾ ਕਿਮੀ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਟਾਈਮ ਦਿੱਤਾ ਮੈਨੂੰ to be here and to talk to be able to talk to people and give something share something is a big deal so I'll always appreciate you guys for giving me the time thank you so much ਦੋਸਤੋ ਇਹ ਸੀ ਸਾਡੇ ਪਿਆਰੇ ਵੀਰ ਦਮਨਦੀਪ ਸਿੰਘ ਇਨਵੈਸਟਮੈਂਟਸ ਲਾਈਨ ਦੇ ਵਿੱਚ ਟ੍ਰੇਡਮਾਰਕ ਨੇ ਆਪਣੇ ਆਪ ਦੇ ਵਿੱਚ ਜੈਕ ਆਫ ਆਲ ਟ੍ਰੇਡਸ ਹੈ ਜਿੱਦਾਂ ਮੈਂ ਪਹਿਲਾਂ ਦੱਸਿਆ ਸੀਗਾ ਮਿਲਾਂਗੇ ਅਗਲੇ ਹਫਤੇ ਇੱਕ ਹੋਰ ਨਵੀਂ ਪਿਆਰੀ ਸ਼ਖਸੀਅਤ ਦੇ ਨਾਲ ਜਿਹਨਾਂ ਤੋਂ ਸਾਨੂੰ ਕੁਝ ਸਿੱਖਣ ਦਾ ਮੌਕਾ ਮਿਲੇਗਾ ਦੇਖਦੇ ਰਹੋ ਪ੍ਰੋਗਰਾਮ ਫੇਸ ਟੂ ਫੇਸ ਅੰਡਰ ਕਿਮੀ ਵਰਮਾ ਪ੍ਰੋਡਕਸ਼ਨਸ ਪਿਆਰ ਭਰੀ ਸਤਿ ਸ਼੍ਰੀ ਅਕਾਲ